ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਸਿੱਖ ਸੰਗਤਾਂ ਦੇ ਸਵਾਲਾਂ ਦੇ ਜਵਾਬ ਦੇ ਕੇ ਸਿੰਘ ਸਾਹਿਬ ਜੀ ਬਾਹਰ ਆ ਰਹੇ ਆ, ਅਤੇ ਆਪਾਂ ਮੋਹੀ ਸਾਹਿਬ ਕੁਝ ਕਹਿਣਾ ਚਾਹੁੰਦੇ ਗਹਿਦਰ ਬਾਰੇ? ਹਾਂਜੀ ਭੈਣ ਜੀ, ਬਹੁਤ ਬਹੁਤ ਨਹੀਂ, ਆ ਜਾਓ ਆ ਜਾਓ, ਕਹਾਂ ਲੰਘ ਗਏ ਜੀ ਸਾਰੇ। ਸਮਰਾ ਸਾਹਿਬ ਆਓ ਜੀ, ਇੱਕ ਮਿੰਟ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਅਕਾਲ ਚੈਨਲ ਨੂੰ ਜਿਹੜਾ ਕਿ ਆਪਾਂ ਸਾਰੇ ਆਵਾਜ਼ੇ ਕੌਮ ਸੋਰੀ ਬਈ, ਜਿਹੜੀ ਤੁਸੀਂ ਸਾਡੀ ਸਾਰਿਆਂ ਦੀ ਭੈਣਾਂ ਭਰਾਵਾਂ ਦੀ ਇੱਥੇ ਗੁਰਸਿੱਖਾਂ ਦੀ ਇਹ ਆਵਾਜ਼ ਪਹੁੰਚਾ ਰਹੇ ਹੋ ਘਰ ਘਰ 'ਚ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਥੇਦਾਰ ਦੇ ਬਾਰੇ ਕੀ ਕਹਿਣ ਤੁਸੀਂ ਕਹਿ ਰਹੇ ਹੋ ਵੀ ਮੈਂ ਕੀ ਕਹਾਂ, ਬੜੀ ਖੁਸ਼ੀ ਹੋਈ ਪਹਿਲੀ ਦਫ਼ਾ ਸੰਗਤਾਂ ਦੇ ਵਿੱਚ ਸਵਾਲ ਜਵਾਬ ਹੋਏ, ਬਹੁਤ ਸੁਣੇ, ਔਰ ਪਹਿਲੀ ਦਫ਼ਾ ਕਦੇ ਵੀ ਕਿਸੇ ਨੇ ਉੱਚੀ ਆਵਾਜ਼ ਨਹੀਂ ਉਠਾਈ, ਸੰਗਤ ਦੇ ਵਿੱਚ ਵੀ ਅਤੇ ਬਾਹਰ ਵੀ, ਔਰ ਉਹਨਾਂ ਨੇ ਵੀ ਜਿਹੜੇ ਚੀਜ਼ ਦਾ ਵੀ ਜਵਾਬ ਦਿੱਤਾ, ਬੜੇ ਜਿਹਨੂੰ ਇੱਕ ਦੇ ਠਰੰਮੇ ਦੇ ਨਾਲ ਪੰਜਾਬੀ ਦਾ ਸ਼ਬਦ, ਬਹੁਤ ਪਿਆਰ ਅਤੇ ਸਤਿਕਾਰ ਦੇ ਨਾਲ, ਅਤੇ ਸਾਨੂੰ ਖੁਸ਼ੀ ਹੈ ਕਿਉਂਕਿ ਮੈਂ ਇਹ ਕਹਿ ਸਕਦਾ ਬਈ ਅੱਜ ਜੋ ਵੈਲ ਐਜੂਕੇਟਡ ਜਥੇਦਾਰ ਆਏ ਨੇ, ਇਹੋ ਜਿਹੇ ਹੀ ਸਾਨੂੰ ਕੌਮ ਦੇ ਲੀਡਰ ਚਾਹੀਦੇ ਨੇ, ਅਤੇ ਪਰਮਾਤਮਾ ਇਹਨਾਂ ਨੂੰ ਇੰਨੀ ਕੁ ਤਾਕਤ ਦੇਵੇ ਉਹ ਸੱਚ ਨੂੰ ਸੱਚ ਕਹਿਣ ਲੈ ਕਹਿ ਸਕਣ, ਅਤੇ ਸਿੱਖ ਕੌਮ ਨੂੰ ਇਸੇ ਤਰ੍ਹਾਂ ਹੀ ਰਾਹ ਦਿੰਦੇ ਰਹਿਣ, ਅਤੇ ਕਿਤੇ ਚੰਗੇ ਚੰਗੇ ਸੁਚੱਜੇ ਢੰਗ ਦਿੰਦੇ ਰਹਿਣ, ਰਾਵ ਜੀ ਦੇ ਨਾਲ ਅਸੀਂ ਕਹਿ ਸਕੀਏ ਵੀ ਹਾਂ ਸਾਡੇ ਜਥੇਦਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਸੁਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਹਰਪ੍ਰੀਤ ਸਿੰਘ ਦੀ ਸ਼ਖਸੀਅਤ ਤੋਂ ਕੀ ਪ੍ਰਭਾਵ ਰਿਹਾ? ਦੇਖੋ ਜੀ, ਉਹਨਾਂ ਨੇ ਇੱਕ ਤਾਂ ਮੈਸੇਜ ਇਹ ਦਿੱਤਾ ਇਸ ਫੇਰੀ ਦੇ ਦੌਰਾਨ ਕਿ ਸਿੱਖ ਕੌਮ ਨੂੰ ਇਕੱਠਿਆਂ ਹੋਣਾ ਚਾਹੀਦਾ, ਅਤੇ ਉਹਦੇ ਲਈ ਉਹਨਾਂ ਨੇ ਆਪਣਾ ਜਿਹੜਾ ਪੂਰਾ
ਅੱਛੇ ਸ਼ਬਦਾਂ ਦੇ ਨਾਲ ਪ੍ਰਭਾਵ ਵੀ ਦਿੱਤਾ, ਹਰ ਇੱਕ ਦੀ ਗੱਲ ਸੁਣੀ ਹੈ, ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਦੀ ਗੱਲ ਸੁਣ ਕੇ, ਔਰ ਇੱਕ ਗੱਲ ਜਿਹੜੀ ਦ੍ਰਿੜਤਾ ਦੇ ਨਾਲ ਸਾਡੇ ਸਾਹਮਣੇ ਆਈ ਹੈ ਕਿ ਗੁਰੂ ਗ੍ਰੰਥ ਸਾਹਿਬ 'ਚ ਅਤੇ ਗੁਰੂ ਸਿਧਾਂਤ ਤੋਂ ਉਹਨਾਂ ਨੇ ਡੱਟ ਕੇ ਪਹਿਰਾ ਦਿੱਤਾ ਅਤੇ ਸਿੱਖਾਂ ਨੂੰ ਇਹ ਪ੍ਰੇਰਨਾ ਕੀਤੀ ਹੈ ਕਿ ਤੁਸੀਂ ਸਿੱਖ ਇਤਿਹਾਸ ਅਤੇ ਗੁਰੂ ਇਤਿਹਾਸ ਤੋਂ ਲਾਂਭੇ ਨਾ ਹੋਵੋ, ਜਿੱਥੇ ਇਹ ਜਿਹੜੀ ਜ਼ਰੂਰੀ ਸੀ ਮੈਸੇਜ ਇਸ ਸਮੇਂ ਦੇਣਾ, ਕਿਉਂਕਿ ਨਹੀਂ ਤਾਂ ਦੁਬਿਧਾ ਪੈ ਰਹੀ ਸੀ। ਉਹਨਾਂ ਨੇ ਇਹ ਵੀ ਗੱਲ ਕਲੀਅਰਲੀ ਕਰਤੀ ਕਿ ਜਿਹੜੇ ਕਮਿਊਨਿਸਟ ਸੋਚ ਵਾਲੇ ਨੇ, ਨਾਸਤਿਕ ਲੋਕ ਨੇ ਜਿਹੜੇ, ਉਹਨਾਂ ਕੋਲੋਂ ਸੁਚੇਤ ਹੋਣ ਦੀ ਲੋੜ ਹੈ, ਉਹਨਾਂ ਦਾ ਪ੍ਰਭਾਵ ਕਬੂਲਣ ਦੀ ਲੋੜ ਨਹੀਂ, ਔਰ ਗੁਰੂ ਆਸੇ ਦੇ ਅਨੁਸਾਰ ਜੋ ਸਾਡੀ ਅਰਦਾਸ ਹੈ, ਜੋ ਸਾਡਾ ਨਿਸ਼ਚਾ ਹੈ, ਜੋ ਸਾਡੀ ਸ਼ਰਧਾ ਹੈ, ਉਹ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਸਾਹਿਬਾਨਾਂ ਅਤੇ ਸਾਡੇ ਸਿਧਾਂਤਾਂ 'ਤੇ ਹੋਣੀ ਚਾਹੀਦੀ ਹੈ। ਇਹ ਬਹੁਤ ਵੱਡੀ ਗੱਲ ਹੈ। ਮੀਡੀਆ ਨਾਲ ਵੀ ਜੁੜੇ ਹੋਏ ਹਾਂ, ਫਿਰ ਵੀ ਆਮ ਪਬਲਿਕ 'ਚੋਂ ਅਨੈਲਿਸਿਸ ਤੁਹਾਡਾ ਕੀ ਹੈ? ਜੀ, ਪਬਲਿਕ ਨੇ ਵੀ ਬਹੁਤ ਲਾਈਕ ਕੀਤਾ, ਕਿਉਂਕਿ ਜਦੋਂ ਪੰਜਾਬ 'ਚੋਂ ਹੀ ਉਹਨਾਂ ਨੇ ਨਧੜਕ ਅਤੇ 80 ਸੋਚ ਵਾਲਾ ਮੈਸੇਜ ਦਿੱਤਾ ਸੀ, ਅਤੇ ਇੱਥੇ ਆਣ ਕੇ ਵੀ ਉਹਨਾਂ ਨੇ ਜੇ ਮੀਡੀਆ 'ਚ ਗੱਲ ਕੀਤੀ ਹੈ ਚਾਹੇ ਗੁਰਦੁਆਰਿਆਂ 'ਚ ਗੱਲ ਕੀਤੀ ਹੈ, ਅਤੇ ਉਹਦਾ ਪ੍ਰਭਾਵ ਆਮ ਪਬਲਿਕ 'ਤੇ ਗਿਆ। ਪਬਲਿਕ ਨੇ ਵੀ ਜਥੇਦਾਰ ਦਾ ਇਸ ਟੂਰ ਨੂੰ ਸਲਾਇਆ। ਠੀਕ ਹੈ, ਧੰਨਵਾਦ, ਬਹੁਤ ਧੰਨਵਾਦ ਜੀ, ਵਾਹਿਗੁਰੂ ਖਾਲਸਾ। ਹੁਣ ਅਸੀਂ ਗੱਲਬਾਤ ਕਰਾਂਗੇ ਬੀਬੀ ਬਲਵਿੰਦਰ ਕੌਰ ਜੀ ਚਾਲਨ। ਹਾਂਜੀ, ਤੁਸੀਂ ਜਥੇਦਾਰ ਸਾਹਿਬ ਨੂੰ ਸੁਣਿਆ ਵੀ ਆ, ਸਪੀਚਾਂ ਵੀ ਸੁਣਿਆ, ਟੈਲੀਵਿਜ਼ਨਾਂ 'ਤੇ ਵੀ ਸੁਣਿਆ, ਅਤੇ ਲੋਕਾਂ ਦੇ ਵਿਊ ਵੀ ਸੁਣੇ ਆ, ਕੀ ਐਨਾਲਿਸਿਸ ਕਰਦੇ ਆ? ਤੁਸੀਂ ਇੱਕ ਲਿਖਾਰੀ ਵੀ ਆ। ਮੈਂ ਉਹਨਾਂ ਦੀਆਂ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਮੈਂ ਉਹਨਾਂ ਦਾ ਅੱਖਰ ਅੱਖਰ ਸਪੀਚ ਦਾ ਜਿਹੜਾ ਹੈਗਾ ਚੈਨਲਸ ਦੇ ਉੱਪਰ, ਤੁਹਾਡੇ ਉੱਪਰ, ਉੱਤੋਂ ਵੀ ਸਾਰਾ ਕੁਛ ਸੁਣਿਆ ਆ, ਬਹੁਤ ਪ੍ਰਭਾਵਿਤ ਹੋਈ ਹਾਂ। ਉਹ ਇੱਕ ਨੌਜਵਾਨ ਵੀ ਹਨ, ਐਜੂਕੇਟਡ ਵੀ ਹਨ, ਹਾਈਲੀ ਐਜੂਕੇਟਡ ਪਰਸਨ ਹੈ, ਔਰ ਉਹਨਾਂ ਦੀ ਜਿਹੜੀ ਰੁਤਬਾ ਅਤੇ ਪਦਵੀ ਆ ਉਹਦੇ ਅਕੋਰਡਿੰਗਲੀ ਉਹਨਾਂ ਨੇ ਆਪਣੇ ਪਦ ਤੋਂ ਬਾਹਰ ਜਾ ਕੇ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਜੋ ਵੀ ਆਪਣੀਆਂ ਸਪੀਚਸ ਕੀਤੀਆਂ ਹਨ ਉਹ ਸਾਰੀਆਂ ਦੀਆਂ ਸਾਰੀਆਂ ਐਪਰੋਪਰੀਏਟ ਕੀਤੀਆਂ ਨੇ ਔਰ ਢੁੱਕਵੀਆਂ ਕੀਤੀਆਂ ਨੇ, ਜਿਹੜੀਆਂ ਲੋੜੀਂਦੀਆਂ ਸਨ ਉਹੀ ਕੀਤੀਆਂ ਨੇ। ਰਹੀ ਗੱਲ ਕਿ ਉਹਦਾ ਅਨੈਲਿਸਿਸ ਮੇਰਾ ਕੀ ਹੈਗਾ, ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਕੋਈ ਕੰਟਰੋਵਰਸ਼ਲ ਜਿਹੜਾ ਹੈਗਾ ਇਸ਼ੂ ਲਿਆ ਨਹੀਂ ਹੈਗਾ। ਜੇਕਰ ਉਹਨਾਂ ਦੇ ਕੋਲੋਂ ਕਿਸੇ ਨੇ ਕੋਈ ਅਜਿਹਾ ਸਵਾਲ ਕੀਤਾ ਵੀ ਹੈ, ਮੈਂ ਬਹੁਤ ਖੁਸ਼ ਹਾਂ ਕਿ ਉਹਨਾਂ ਨੇ ਉਹਨੂੰ ਬੜੇ ਸੁਚੱਜੇ ਢੰਗ ਦੇ ਨਾਲ ਉਹਦਾ ਉੱਤਰ ਦਿੱਤਾ ਆ, ਔਰ ਮੇਰੇ ਆਪਣੇ ਵਿਚਾਰ ਦੇ ਅਨੁਸਾਰ ਉਹਨਾਂ ਦੀ ਜਿਹੜੀ ਆਹ ਫੇਰੀ ਹੈ ਇਹ ਬਹੁਤ ਸਕਸੈਸਫੁਲ ਹੈ, ਔਰ ਸਿੱਖ ਜਗਤ ਦੇ ਵਿੱਚ ਪ੍ਰਭਾਵਿਤ ਜਿਹੜਾ ਹੈਗਾ ਆਪਣਾ ਉਹ ਪ੍ਰਭਾਵ ਛੱਡ ਕੇ ਗਏ ਚੱਲੇ ਹਨ। ਮੇਰਾ ਖਿਆਲ ਹੈ ਕਿ ਜੋ ਸਾਨੂੰ ਕੀ ਇੰਗਲੈਂਡ ਦੇ ਸਿੱਖਾਂ ਨੂੰ, ਕਿਉਂਕਿ ਆਪਾਂ ਇੱਥੇ ਰਹਿੰਦੇ ਹਾਂ ਜੀ, ਸਾਨੂੰ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹਾਂ, ਜਾਂ ਪੰਜਾਬ ਦੇ ਜਿਹੜੇ ਇੰਗਲੈਂਡ ਦੇ ਸਿੱਖ ਆ ਉਹ ਸਿੰਘ ਸਾਹਿਬ ਦੀ ਫੇਰੀ ਤੋਂ ਕੀ ਪ੍ਰਭਾਵ ਲੈਣ, ਕੀ ਕਰਨ? ਮੈਂ ਤਾਂ ਉਹਨਾਂ ਨੂੰ ਇਹੀ, ਸਾਰੇ ਸਿੱਖ ਇੰਗਲੈਂਡ ਦੇ ਸਿੱਖ ਜਗਤ, ਸਿੱਖ ਗੁਰਦੁਆਰਾ, ਸਿੱਖ ਸੰਸਥਾਵਾਂ ਨੂੰ ਬੇਨਤੀ ਕਰੂੰਗੀ ਕਿ ਜਿਸ ਸੰਦਰਭ ਦੇ ਵਿੱਚ ਸਿੰਘ ਸਾਹਿਬ ਜੀ ਆ ਕੇ ਸਾਨੂੰ ਉਪਦੇਸ਼ ਜਾਂ ਸਾਡੇ ਨਾਲ ਵਿਚਰ ਕੇ ਗਏ ਹਨ, ਸਾਨੂੰ ਆਪਣੀਆਂ ਸੰਸਥਾਵਾਂ, ਐਜ਼ ਆਈ ਸੈਡ ਅਰਲੀਅਰ, ਕਿ ਸਾਨੂੰ ਆਪਣੀਆਂ ਸਿੱਖ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਉੱਚ ਪਦਵੀ, ਉੱਚ ਮਹੱਤਤਾ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਉਹਨਾਂ ਦੇ ਨਾਲ ਵਿਚਰਨਾ ਚਾਹੀਦਾ ਹੈ, ਉਹਦੇ ਉੱਤੇ ਕੋਈ ਕਿੰਤੂ ਪ੍ਰੰਤ ਨਹੀਂ ਕਰਨਾ ਚਾਹੀਦਾ। ਐਂਡ ਮੈਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਪ੍ਰਸਤ ਹਾਂ, ਮੈਂ ਇਹ ਜ਼ਰੂਰ ਬੇਨਤੀ ਕਰੂੰਗੀ ਕਿ ਹਰ ਦਮ, ਹਰ ਵਕਤ
ਜੋ ਵੀ ਹੈ ਅਕਸਰ ਬਾਦਲ ਸਾਹਿਬ 5 ਦਫਾ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਹਨ। ਉਹਨਾਂ ਨੇ ਕੌਮ ਦੇ ਲਈ ਬਹੁਤ ਕੁਝ ਕੀਤਾ। ਇਨਸਾਨ ਹਰ ਜੋ ਕੰਮ ਕਰੇਗਾ ਉਹ ਤੋਂ ਕੋਈ ਨਾ ਕੋਈ ਗਲਤੀ ਜ਼ਰੂਰ ਹੋ ਜਾਂਦੀ ਹੈ, ਪਰ ਉਹਦੇ ਔਗਣ ਨੂੰ ਲੈ ਕੇ ਸਾਰਾ ਦਿਨ ਝੰਡੇ ਚੁੱਕੀ ਜਾਣੇ ਇਹ ਸਾਡੇ ਲਈ ਸਾਰਥਕ ਨਹੀਂ ਹਨ। ਜੇਕਰ ਤੁਸੀਂ ਆਪਣੀ ਕੌਮ ਦੇ ਲਈ, ਸਿੱਖ ਕੌਮ ਦੇ ਲਈ ਉਸਦਾ ਉੱਚਾ ਰੁਤਬਾ ਸਾਰੀ ਜਗਤ ਦੇ ਵਿੱਚ ਪੈਦਾ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਇਕੱਤਰ ਹੋ ਕੇ ਆਪਣੀ ਜੋ ਸੰਸਥਾ ਹੈ ਉਹਨੂੰ ਮਜ਼ਬੂਤ ਕਰਨ ਦੇ ਲਈ ਕਦਮ ਚੁੱਕਣੇ ਚਾਹੀਦੇ ਹਨ, ਨਾ ਕਿ ਉਹਨੂੰ ਨਕਾਰਨ ਜਾਂ ਉਹਨੂੰ ਸੁੱਟਣ ਦੇ ਲਈ ਅਤੇ ਉਹਦੀ ਕਾਮਯਾਬੀ ਦੇ ਵਿੱਚ ਰੋੜੇ ਬਣਨ ਦੇ ਲਈ। ਭੈਣ ਜੀ ਆਪੇ ਹੀ ਗੱਲ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਉਹਨੂੰ ਬਾਹਰੋਂ ਤਾਂ ਕਿਸੇ ਨੇ ਝੰਡੇ ਚੱਕੇ ਨਹੀਂ, ਵਿੱਚੋਂ ਹੀ ਝੰਡੇ ਚੱਕ ਕੇ ਸੁਖਦੇਵ ਸਿੰਘ ਢੀਂਡਸਾ ਆਪਣੇ ਬ੍ਰਹਮਪੁਰਾ ਸਾਹਿਬ ਅਤੇ ਅਜਨਾਲਾ ਸਾਹਿਬ ਕਿੰਨੇ ਵੀ ਮਤਲਬ ਤੁਹਾਡੇ ਅਕਾਲੀ ਦਲ ਬਾਦਲ ਦੇ, ਉਹਨਾਂ ਨੇ ਤੁਹਾਡੇ ਖਿਲਾਫ਼ ਕਿਉਂ ਝੰਡੇ ਚੱਕ ਲਏ? ਬਿਲਕੁਲ ਤੁਸੀਂ ਦਰੁਸਤ ਆਖਿਆ ਰਘਵੀਰ ਸਿੰਘ ਜੀ। ਮੇਰਾ ਖਿਆਲ ਆ ਮੈਂ ਆਪਣੀਆਂ ਜੋ ਮੇਰੇ ਬਿਆਨ ਲਿਖਤੀ ਹਨ ਉਹ ਤੁਹਾਨੂੰ ਭੇਜਦੀ ਰਹੀ ਹਾਂ, ਜੇਕਰ ਕੋਈ ਨਹੀਂ ਵੀ ਪਹੁੰਚਿਆ ਤਾਂ ਹੋ ਸਕਦਾ ਕੋਈ। ਚਲੋ ਤੁਸੀਂ ਹੁਣ ਲਾਈਵ ਆ, ਤੁਸੀਂ ਦੱਸੋ। ਮੈਂ ਬਿਲਕੁਲ ਉਸ ਗੱਲ ਨੂੰ ਚੰਗਾ ਨਹੀਂ ਸਮਝਦੀ ਕਿਹੜੀ ਚੀਜ਼ ਹੈਗੀ ਹੈ, ਜਿਹੜਾ ਕਿਹੜੀ ਉਹਦੇ ਵਿੱਚ ਗੱਲ ਸੀ ਜਿਹੜੀ ਬ੍ਰਹਮਪੁਰਾ ਹੋਰਾਂ ਨੇ ਕਿ ਉਹਨਾਂ ਨੇ ਆਪਣੇ ਪੁੱਤਰ ਨੂੰ ਅੱਗੇ ਨਹੀਂ ਲਿਆਂਦਾ, ਆਪ ਉਹਨਾਂ ਨੇ ਕਿਹੜੀ ਚੀਜ਼ ਕਿਹੜਾ ਨਹੀਂ ਉੱਥੇ ਰੰਗ ਮਾਣਿਆ। ਇਸੇ ਤਰ੍ਹਾਂ ਹੀ ਮੇਰੇ ਖਿਆਲ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਤਾਂ ਸਭ ਤੋਂ ਵੱਧ ਉੱਥੋਂ ਲਾਭ ਲਿਆ, ਔਰ ਉਹਨਾਂ ਨੇ ਜੋ ਕੁਛ ਕੀਤਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਹੀਂ ਸਗੋਂ ਸਿੱਖ ਕੌਮ ਦੀ ਪਿੱਠ ਦੇ ਵਿੱਚ ਬਹੁਤ ਵੱਡਾ ਛੁਰਾ ਮਾਰਿਆ ਆ। ਔਰ ਮੈਂ ਇਹ ਸਮਝਦੀ ਹਾਂ ਜੋ ਮੇਰਾ ਵਿਚਾਰ ਹੈ ਕਿ ਉਹ ਕਦੀ ਵੀ ਇਹ ਪਰਮਾਤਮਾ ਵੱਲੋਂ ਬਖਸ਼ੇ ਨਹੀਂ ਜਾਣਗੇ ਜੋ ਕੁਛ ਉਹਨਾਂ ਨੇ ਕੀਤਾ ਹੈ। ਬਾਦਲ ਸਾਹਿਬ ਨੇ ਕਦੀ ਉਹਨਾਂ ਨੂੰ ਜੋ ਕੁਛ ਬਾਦਲ ਸਾਹਿਬ ਨੇ ਢੀਂਡਸਾ ਸਾਹਿਬ ਲਈ ਕੀਤਾ ਉਹ ਉਹਨਾਂ ਨੂੰ ਮੇਰਾ ਖਿਆਲ ਹੈ ਯਾਦ ਰੱਖਣਾ ਚਾਹੀਦਾ ਸੀ। ਔਰ ਉਹਨਾਂ ਦੇ ਸਪੁੱਤਰ ਨੂੰ ਮੈਂ ਸਮਝਦੀ ਸੀ ਕਿ ਮੁੰਡਾ ਸਿਆਣਾ ਆ, ਮੈਂ ਉਹਦੀਆਂ ਇੱਥੇ ਅੱਜ ਦੀ ਸਪੀਚ ਵੀ ਸੁਣੀ ਹੈ। ਮੈਂ ਆਸ ਨਹੀਂ ਸੀ ਰੱਖਦੀ ਕਿ ਉਹ ਜਿਹੜਾ ਉਹਨੇ ਬਿਆਨ ਦਿੱਤਾ ਸੀ ਕਿ ਮੈਂ ਅਕਾਲੀ ਦਲ ਨਹੀਂ ਛੱਡੂੰਗਾ ਘਰ ਬੈਠ ਜਾਊਂਗਾ, ਅੱਜ ਉਹ ਜਦੋਂ ਉਸ ਤੋਂ ਮੁਨਕਰ ਹੋ ਚੁੱਕੇ ਹੈ ਮੇਰੇ ਦਿਲ ਦੇ ਵਿੱਚ ਉਸ ਚੀਜ਼ ਦਾ ਬਹੁਤ ਰੰਜਿਸ਼ ਹੈ, ਬਹੁਤ ਗੁੱਸਾ ਆ। ਮੈਂ ਉਸ ਨੂੰ ਚੰਗਾ ਨਹੀਂ ਸਮਝਿਆ। ਮੈਂ ਸਿਰਫ ਸਾਰੀ ਜਗਤ ਨੂੰ ਇਹ ਆਖਾਂਗੀ ਕਿ ਸਾਰੇ ਔਗਣ ਜਿਹੜੇ ਹੈਗੇ ਆ ਉਹੀ ਨੇ ਅੱਗੇ ਅੱਗੇ ਚੱਕੀ ਤੁਰੇ ਫਿਰੀ ਦੇ। ਆਪਣੀ ਸੰਸਥਾ ਜੋ ਸਾਡੀ ਇੱਕੋ ਇੱਕ ਰਾਜਸੀ ਸੰਸਥਾ ਹੈ ਪੰਜਾਬ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ, ਉਹਨੂੰ ਜਿੰਨਾ ਸਟਰੈਂਥਨ ਕਰੋਗੇ ਓਨੀ ਤੁਹਾਡੀ ਆਪਣੀ ਆਵਾਜ਼ ਜਿਹੜੀ ਹੈਗੀ ਆ ਉਹ ਉੱਚੀ ਹੋਏਗੀ, ਬੁਲੰਦ ਹੋਏਗੀ ਅਤੇ ਕੌਮ ਬੁਲੰਦੀਆਂ ਵੱਲ ਜਾਏਗੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਵੀਰ ਸਿੰਘ ਜੀ ਇੰਟਰਨੈਸ਼ਨਲ ਪੰਥਕ ਦਲ ਦੇ ਪੈਨਲ ਮੈਂਬਰ, ਸਾਊਥ ਦੇ ਆਰਗਨਾਈਜ਼ਰ ਭਾਈ ਬਲਵੀਰ ਸਿੰਘ ਜੀ ਵੀ ਸਾਡੇ ਨਾਲ ਹੈ ਗੁਰਦੁਆਰਾ ਸਿੰਘ ਸਭਾ। ਤੁਸੀਂ ਸਿੰਘ ਸਾਹਿਬ ਦੇ ਸਿੰਘ ਸਭਾ ਸਪੀਚ ਵੀ ਸੁਣੀ ਆ, ਲੋਕਾਂ ਦੇ ਵਿੱਚ ਉਹਨਾਂ ਨੇ ਸਵਾਲਾਂ ਦੇ ਜਵਾਬ ਵੀ ਦਿੱਤੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਤੇ ਆਵਾਜ਼ੇ ਕੰਮ ਰਾਹੀਂ ਆਪਣੇ ਇਹ ਵਿਚਾਰ ਰੱਖਣੇ ਚਾਹੁੰਦਾ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੁਣੀ ਅੱਜ ਇੱਥੇ ਉਚੇਚੇ ਤੌਰ 'ਤੇ ਇੱਥੇ ਪਹੁੰਚੇ ਸਨ, ਉਹਨਾਂ ਦਾ ਅੱਜ ਅਖੀਰਲਾ ਇਹ ਟਾਈਮ ਸੀ, ਅੱਜ ਤਾਂ ਅਖੀਰਲਾ ਦਿਨ ਸੀ, ਉਹਨਾਂ ਨੇ ਵਾਪਸ ਕੱਲ੍ਹ ਨੂੰ ਚਲੇ ਜਾਣਾ ਹੈ। ਅਤੇ ਜਿਸ ਤਰ੍ਹਾਂ ਦੀ ਉਹਨਾਂ ਦੀ ਉੱਚੀ ਅਤੇ ਸੁੱਚੀ ਸੋਚ ਹੈ, ਉਹ ਹਰੇਕ ਬੰਦੇ ਨੂੰ, ਹਰੇਕ ਜਥੇਬੰਦੀ ਨੂੰ, ਹਰੇਕ ਸੰਪਰਤਾਵਾਂ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਆਪਣੇ ਵਿਚਾਰਾਂ ਤੋਂ ਜਾਣੂ ਕਰਵਾਉਂਦੇ ਹਨ। ਕਿਸੇ ਨਾਲ ਈਰਖਾ ਦਵੈਤ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਦਾਸ ਨੇ ਸੁਣੀ, ਨਾ ਉਹਨਾਂ 'ਚੋਂ ਦੇਖੀ ਆ। ਇਸ ਤਰ੍ਹਾਂ ਜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਥੇਦਾਰ ਇਸੇ ਤਰ੍ਹਾਂ ਸਿੱਖ ਕੌਮ ਦੀ ਸੇਵਾ ਕਰਦੇ ਰਹਿਣ, ਤਾਂ ਮੈਂ ਸਮਝਦਾ ਕਿ ਸਿੱਖ ਕੌਮ ਜ਼ਰੂਰ
ਅੱਗੇ ਤੋਂ ਸੁਚੇਤ ਹੋ ਕੇ ਆਪਣੇ ਰਾਜ ਭਾਗ ਲਈ ਆਪਣੀਆਂ ਮਰਿਆਦਾ ਲਈ ਕੰਮ ਤਕੜੇ ਹੋ ਕੇ ਕਰੂਗੀ, ਤਾਂ ਕਿ ਇਹ ਜੋ ਕਈ ਵਾਰੀ ਮੌਕੇ ਇੱਦਾਂ ਦੇ ਮਿਲਦੇ ਹਨ ਆਪਾਂ ਉਹਨਾਂ ਨੂੰ ਖਿਜਾ ਦਿੰਦੇ ਹਾਂ। ਹਾਂ, ਜਿਸ ਤਰ੍ਹਾਂ ਉਹਨਾਂ ਨੇ ਮੀਟਿੰਗ ਦੇ ਵਿੱਚ ਵੀ ਦੱਸਿਆ ਕਿ ਤੁਸੀਂ ਆਪਣੇ ਵਿਚਾਰ ਦੱਸੋ, ਅਸੀਂ ਇਕੱਠੇ ਹੋ ਕੇ ਅਕਾਲ ਤਖ਼ਤ ਨਾਲ ਜੁੜੀਏ, ਅਕਾਲ ਤਖ਼ਤ ਨਾਲ ਜੁੜ ਕੇ ਕੌਮ ਦੀ ਸੇਵਾ ਕਰੀਏ। ਇਹ ਅਮਦਾਸ ਨੇ ਉਹਨਾਂ ਵੱਲੋਂ ਦੇਖਿਆ ਹੈ, ਉਹਨਾਂ ਤੋਂ ਵਿਚਾਰ ਸੁਣੇ ਹਨ। ਅਮਦਾਸ ਬੜਾ ਖੁਸ਼ ਹੋਇਆ, ਉਹਨਾਂ ਦੀ ਫੇਰੀ ਦਾ ਸਿੱਖਾਂ ਨੂੰ ਕੋਈ ਫਾਇਦਾ ਹੋਊ? ਬਹੁਤ ਫਾਇਦਾ ਹੋਇਆ, ਕਿਉਂਕਿ ਪਹਿਲੀ ਵਾਰੀ ਇਹ ਤੂਫਾਨੀ ਦੌਰੇ ਦੇ ਉੱਤੇ ਆਏ ਹਨ। ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਪ ਸੰਗਤਾਂ ਦੇ ਵਿੱਚ ਵਿਚਰੇ ਹਨ, ਅਤੇ ਜਿਸ ਦੇ ਵਿੱਚ ਹਰੇਕ ਮੀਡੀਏ ਨੇ, ਖਾਸ ਕਰਕੇ ਆਵਾਜ਼ੀ ਕੌਮ ਨੇ ਉਹਨਾਂ ਨੂੰ ਕਵਰ ਕੀਤਾ ਹੈ ਅਤੇ ਘਰ ਘਰ ਉਹਨਾਂ ਦੀ ਆਵਾਜ਼ ਪਹੁੰਚਾਈ ਹੈ। ਅਤੇ ਇਹ ਆਪ ਜੋ ਜ਼ਰੂਰ ਕਈ ਵਾਰੀ ਗੱਲ ਦਿਲ ਦੇ ਵਿੱਚ ਇੱਕ ਨਿੱਕੀ ਜਿਹੀ ਗੱਲ ਲੈ ਕੇ ਅਸੀਂ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਅੱਖੋਂ ਪਰੋਖੇ ਕਰ ਦਿੰਦੇ ਹਾਂ, ਪਰ ਜਦੋਂ ਅਸੀਂ ਆਪ ਆਪਣੇ ਘਰੋਂ ਤੁਰ ਕੇ ਆਪ ਜਾ ਕੇ ਉਹਨਾਂ ਦੇ ਨਾਲ ਬੈਠ ਕੇ ਵਿਚਾਰ ਸਾਂਝੇ ਕਰਦੇ ਹਾਂ, ਸਾਡੇ ਦਿਲਾਂ ਦੇ ਜਿਹੜੇ ਸ਼ਿਕਵੇ ਹਨ, ਦਿਲਾਂ ਦੇ ਵਿੱਚ ਜਿਹੜੇ ਸਵਾਲ ਹਨ, ਉਹ ਦੂਰ ਹੋ ਜਾਂਦੇ ਹਨ। ਕਈ ਵਾਰੀ ਘਰ ਬੈਠਾ ਬੰਦਾ ਕੁਛ ਸੋਚਦਾ ਹੈ ਕਿ ਫਲਾਨਾ ਬੰਦਾ ਆ ਅਕਾਲ ਤਖ਼ਤ ਦਾ ਜਥੇਦਾਰ ਆ, ਇਹ ਜਿੱਦਾਂ ਦੇ ਅੱਗੇ ਜਥੇਦਾਰ ਹੋਏ ਆ, ਇਸ ਤੋਂ ਪਹਿਲਾਂ ਹੋਏ ਆ, ਸ਼ਾਇਦ ਇਸੇ ਤਰ੍ਹਾਂ ਹੀ ਟਾਈਮ ਪਾਸ ਕਰਕੇ ਚਲੇ ਜਾਣਗੇ। ਨਹੀਂ, ਪਰ ਇਹਨਾਂ ਦੇ ਵਿੱਚ ਕੋਈ ਨਵੀਂ ਚੀਜ਼ ਦੇਖੀ ਹੈ? ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨੂੰ ਪਤਾ ਲੱਗ ਜਾਵੇਗਾ ਕਿਸ ਤਰ੍ਹਾਂ ਇਹ ਕੌਮ ਦੀ ਸੇਵਾ ਕਰਦੇ ਹਨ। ਬਾਕੀ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਹੈ। ਧੰਨਵਾਦ ਜੀ, ਬਾਬਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।